ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਦਾ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਵਾਗਤ ਹੈ। ਮੈਂ ਤੁਹਾਡੇ ਨਾਲ ਅਰਸ਼ਦੀਪ ਤੇ ਖਬਰਾਂ ਵੱਲ ਰੁਖ ਕਰਨ ਤੋਂ ਪਹਿਲਾਂ ਇੱਕ ਨਜ਼ਰ ਖਾਸ ਹੈਡਲਾਈਨਸ ਤੇ। ਟਰਾਂਸ ਮਾਊਂਟੇਨ ਪਾਈਪਲਾਈਨ ਦੇ ਨਿਰਮਾਣ ਵਿੱਚ ਆਉਂਦਾ ਅੜਿੱਕਾ ਹੋਇਆ ਦੂਰ। ਟਰਾਂਸ ਮਾਊਂਟੇਨ ਪਾਈਪਲਾਈਨ ਦੇ ਪਸਾਰ ਨੂੰ ਦਿੱਤੀ ਚੁਣੌਤੀ, ਫੈਡਰਲ ਅਦਾਲਤ ਵੱਲੋਂ ਖਾਰਜ। ਨਵੇਂ ਕੋਰੋਨਾ ਵਾਇਰਸ ਆਊਟਬ੍ਰੇਕ ਕਾਰਨ ਸਮੁੰਦਰੀ ਬੇੜੇ ਨੂੰ ਜਾਪਾਨ ਦੇ ਤੱਟ ਉੱਤੇ ਰੋਕਿਆ ਗਿਆ। ਜਹਾਜ਼ ਵਿੱਚ 251 ਕੈਨੇਡੀਅਨ ਸਵਾਰ। BC ਵਿੱਚ ਕੋਰੋਨਾ ਵਾਇਰਸ ਦੇ ਦੂਜੇ ਕੇਸ ਦੀ ਹੋਈ ਪਛਾਣ। ਵੈਨਕੂਵਰ ਮੇਅਰ ਦੀ ਕੌਂਸਲ ਟ੍ਰਾਂਜ਼ਿਟ ਫੰਡਸ ਲਈ ਜਾ ਰਹੀ ਹੈ ਆਟਵਾ। ओंटेरियो ਦੀ ਰਾਮਗੜੀਆ ਸਿੱਖ ਫਾਊਂਡੇਸ਼ਨ ਨੇ ਕੀਤੀ ਆਪਣੀ ਮਾਸਿਕ ਮੀਟਿੰਗ। ਦਲੀਪ ਕੌਰ ਟਿਵਾਣਾ ਤੇ ਜਸਵੰਤ ਸਿੰਘ ਕਮਲ ਨੂੰ ਦਿੱਤੀ ਸ਼ਰਧਾਂਜਲੀ। ਜਨਮ ਦਿਨ ਉੱਤੇ ਸਤਗੁਰ ਰਾਮ ਸਿੰਘ ਕੁੱਕਾ ਨੂੰ ਕੀਤਾ ਗਿਆ ਯਾਦ। ਤੇ ਹੁਣ ਰੁਕ ਕਰਦੇ ਹਾਂ ਮੁੱਖ ਖਬਰਾਂ ਵੱਲ। ਟਰਾਂਸ ਮਾਊਂਟੇਨ ਪਾਈਪਲਾਈਨ ਦੇ ਪਸਾਰ ਸਾਹਮਣੇ ਆਈ ਇੱਕ ਹੋਰ ਕਾਨੂੰਨੀ ਚੁਣੌਤੀ ਤੋਂ ਉਦੋਂ ਪਾਰ ਪਾ ਲਿਆ ਗਿਆ ਜਦੋਂ ਫੈਡਰਲ ਕੋਰਟ ਆਫ ਅਪੀਲ ਨੇ ਕਈ ਬ੍ਰਿਟਿਸ਼ ਕੋਲੰਬੀਆਈ ਫਰਸਟ ਨੇਸ਼ਨਜ਼ ਵੱਲੋਂ ਦਾਇਰ ਚੁਣੌਤੀ ਨੂੰ ਖਾਰਜ ਕਰ ਦਿੱਤਾ। 3-0 ਦੇ ਫਰਕ ਦੇ ਨਾਲ ਅਦਾਲਤ ਨੇ ਫੈਸਲਾ ਸੁਣਾਇਆ ਕਿ ਪਿਛਲੇ ਸਾਲ ਜੂਨ ਵਿੱਚ ਦੂਜੀ ਵਾਰ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੇ ਜਾਣ ਦਾ ਫੈਸਲਾ ਸਹੀ ਸੀ। 95 ਪੰਨਿਆਂ ਦੇ ਇਸ ਫੈਸਲੇ ਵਿੱਚ ਜੱਜਾਂ ਨੇ ਆਖਿਆ ਕਿ ਅਸੀਂ ਇਸ ਨਤੀਜੇ ਉੱਤੇ ਪਹੁੰਚੇ ਹਾਂ ਕਿ ਇਸ ਪ੍ਰੋਜੈਕਟ ਨੂੰ ਕੈਬਨਿਟ ਵੱਲੋਂ ਦੂਜੀ ਵਾਰ ਮਨਜ਼ੂਰੀ ਦਿੱਤੇ ਜਾਣ ਦੇ ਮਾਮਲੇ ਵਿੱਚ ਦਖਲ ਅੰਦਾਜ਼ੀ ਲਈ ਕੋਈ ਥਾਂ ਨਹੀਂ ਬਚਦੀ। ਅਦਾਲਤ ਨੇ ਪਾਇਆ ਕਿ ਇਹ ਸਰਕਾਰ ਦੀ ਬਹੁਤ ਹੀ ਜਾਇਜ਼ ਕੋਸ਼ਿਸ਼ ਹੈ। ਉਹਨਾਂ ਨੇ ਫਰਸਟ ਨੇਸ਼ਨ ਵੱਲੋਂ ਉਠਾਈਆਂ ਗਈਆਂ ਚਿੰਤਾਵਾਂ ਨੂੰ ਸੁਣਿਆ ਤੇ ਵਿਚਾਰਿਆ ਤੇ ਉਹਨਾਂ ਨੂੰ ਵੱਧ ਤੋਂ ਵੱਧ ਹੱਲ ਕਰਨ ਦੀ ਕੋਸ਼ਿਸ਼ ਵੀ ਕੀਤੀ। ਉਹਨਾਂ ਇਹ ਵੀ ਮੰਨਿਆ ਕਿ ਫਰਸਟ ਨੇਸ਼ਨ ਵੱਲੋਂ ਪੇਸ਼ ਸਾਰੇ ਤੋਖਲਿਆਂ ਦਾ ਹੱਲ ਕਰਨ ਵਿੱਚ ਸਰਕਾਰ ਕਾਮਯਾਬ ਨਹੀਂ ਹੋਈ, ਪਰ ਫਿਰ ਵੀ ਸਰਕਾਰ ਨੇ ਕਾਫੀ ਹੱਦ ਤੱਕ ਮਸਲੇ ਨੂੰ ਹੱਲ ਕਰ ਲਿਆ। ਪਾਈਪਲਾਈਨ ਲਈ ਇਹ ਦੂਜੀ ਜਿੱਤ ਹੈ। ਮੱਧ ਜਨਵਰੀ ਵਿੱਚ ਕੈਨੇਡਾ ਦੇ ਸੁਪਰੀਮ ਕੋਰਟ ਨੇ ਇਹ ਫੈਸਲਾ ਸੁਣਾਇਆ ਸੀ ਕਿ BC ਸਰਕਾਰ ਇਸ ਗੱਲ ਨੂੰ ਨਿਯੰਤਰਿਤ ਨਹੀਂ ਕਰ ਸਕਦੀ ਕਿ ਪਾਈਪਲਾਈਨ ਵਿੱਚੋਂ ਕੀ ਜਾਵੇਗਾ, ਕਿਉਂਕਿ ਕ੍ਰਾਸ ਪ੍ਰੋਵਿੰਸ਼ੀਅਲ ਬਾਰਡਰ ਫੈਡਰਲ ਸਰਕਾਰ ਦੇ ਅਧਿਕਾਰ ਖੇਤਰ ਵਿੱਚ ਹਨ। ਕੈਨੇਡਾ ਲਈ ਇਹ ਮਹਾਨ ਦਿਨ ਹੈ ਕਿਉਂਕਿ ਇਸ ਫੈਸਲੇ ਤੋਂ ਇਹ ਸਾਫ਼ ਹੁੰਦਾ ਹੈ ਕਿ ਵੱਡੀ ਗਿਣਤੀ ਵਿੱਚ ਮੂਲਵਾਸੀ ਗਰੁੱਪਸ ਦੀ ਆਵਾਜ਼ ਨੂੰ ਅੱਖੇ ਪਰੋਖੇ ਨਹੀਂ ਕੀਤਾ ਜਾਂਦਾ। ਇਸ ਤੋਂ ਪਤਾ ਲੱਗਦਾ ਹੈ ਕਿ ਸਾਡੇ ਵੀ ਕਾਨੂੰਨ ਸਰਬੁੱਝ ਹਨ। ਇਹ ਵੀ ਕਿ ਇਸ ਤਰ੍ਹਾਂ ਦੇ ਵੱਡੇ ਫੈਸਲੇ ਲਏ ਜਾ ਸਕਦੇ ਹਨ ਤੇ ਵੱਡੇ ਪ੍ਰੋਜੈਕਟ ਮੁਕੰਮਲ ਕੀਤੇ ਜਾ ਸਕਦੇ ਨੇ। ਹੁਣ ਪਾਈਪਲਾਈਨ ਬਣਾਉਣ ਦਾ ਸਮਾਂ ਆ ਗਿਆ, ਪਰ ਚੁਣੌਤੀ ਦੇਣ ਵਾਲੇ ਫਰਸਟ ਨੇਸ਼ਨਜ਼ ਦੇ ਆਗੂਆਂ ਨੇ ਇਸ ਫੈਸਲੇ ਉੱਤੇ ਨਿਰਾਸ਼ਾ ਪ੍ਰਗਟ ਕੀਤੀ। You know, it's very disappointing with the court. And their decision here today is very disappointing with the years and years of work that we've been doing. We've been working with world-renowned scientists, world-renowned economists. We have done studies. We have done assessments, economic assessments, scientific studies, studies on the orcas, and those things were ignored today. Reconciliation stopped today. With only an hour to review the decision, but based off of our understanding of what the courts have said today, I think that part of the structure of our society is that we still have the option to go to the Supreme Court to review the decision that was made by the appeals court today. And so while the appeal court has made the decision, it is not the final answer on this. That being said, I think that there are a number of instances where we are now slowly discovering that the law on these issues does not meet the minimum standards of the human rights of Indigenous peoples, and that is what the UN Declaration on the Rights of Indigenous Peoples. It was created because human rights tools that existed at the time were inadequate at addressing the individual and collective rights of Indigenous peoples. Indigenous communities and nations continue to argue for those minimum standards to be applied within all parts of our society. And it goes to the heart of why Indigenous peoples are in the situation we are in today. And it's because of the very discriminatory, very racist, very genocidal laws that have existed within Canada and around the world that have resulted in the socioeconomic conditions that Indigenous peoples face today. Today's decision is not surprising. We are certainly disappointed, but we are certainly not surprised. And while as disappointing as it is one step. It is one step in Tsleil-Waututh's shared journey with Skohomichod and with Coldwater and with the Chalkoic tribes. This is one step, and only one step. We have far longer to go in this journey. Today's decision is very clear
that the Federal Court of Appeals is more interested in getting the $4.5 billion project through and completely disregard the Aboriginal law, the law of the Tsleil-Waututh, the law of the Squamish, the law of the Coldwater. Time will tell that this is the wrong decision. ਨਵੇਂ ਕਰੋਨਾ ਵਾਇਰਸ ਆਊਟਬ੍ਰੇਕ ਦੀ ਪੁਸ਼ਟੀ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੂੰ ਲਿਜਾ ਰਹੇ ਸਮੁੰਦਰੀ ਜਹਾਜ਼ ਨੂੰ ਜਾਪਾਨ ਦੇ ਤੱਟ ਉੱਤੇ ਰੋਕ ਲਿਆ ਗਿਆ। ਇਸ ਵਿੱਚ 251 ਕੈਨੇਡੀਅਨਸ ਵੀ ਸਵਾਰ ਸਨ। ਬੁੱਧਵਾਰ ਨੂੰ 10 ਲੋਕਾਂ ਦੀ ਕੀਤੀ ਗਈ ਜਾਂਚ ਦੇ ਨਤੀਜੇ ਪੋਜ਼ਿਟਿਵ ਆਏ ਨੇ, ਪਰ ਇਨ੍ਹਾਂ ਵਿੱਚੋਂ ਕੋਈ ਵੀ ਕੈਨੇਡੀਅਨ नहीं है। ये जानकारी प्रिंसेस क्रूज वालों जारी बयान विच दित्ती गई है। इस समुद्री जहाज विच 2666 मेहमान अते 1045 अमला मैंबर सवार हैं। बयान में आख्या गया कि प्रिंसेस क्रूज इस गल की पुष्टि कर सकता है कि डायमंड प्रिंसेस उत्ते सवार सारे मेहमानां ते अमले दे मैंबरां दी सेहत संबंधी स्क्रीनिंग दा पहला पड़ाव मुकम्मल कर लिया गया। बयान विच यह भी आख्या गया कि इन्फेक्शन का शिकार हुए लोगों विचों 2 आस्ट्रेलियन, 3 जापानी, 3 हांगकांग के नागरिक अते 1 अमरीकी शामिल है। इस तो इलावा फिलीपींस नाल संबंधित अमले के मैंबर भी शामिल हैं। सिर तो लैके पैरों तक चिट्टे रंग दी चादरां विच लपेटे गए इन्हां पॉजिटिव केसां नूं मास्कधारी अते दस्तानियां वाले अधिकारियों नूं कोस्ट गार्ड बेड़ियां उत्ते पहलां किनारे उत्ते लिजाया गया ते फिर लोकल हस्पतालां विच भेज दित्ता गया। यह भी आख्या जा रहा है कि यह जहाज 14 दिन तक योकोहामा विच ही रहेगा। प्रिंसेस क्रूजेज पूरी तरह सहयोग देना जारी रखेगा ते ग्लोबल मैडिकल अधिकारियों अते जापानी सरकार दीयां हदायतां दी पालना भी करेगा। यह भी आख्या गया कि अगले 2 डायमंड प्रिंसेस क्रूजेज जिन्हां ने 4 अते 12 फरवरी नूं योकोहामा तो रवाना होना सी दी रवानगी रद्द कर दी गई है। चीन विच शुरू हुए इस वायरल आउटब्रेक नाल हुण तक दुनिया भर विच 24,500 तो वध लोग इन्फेक्टेड हो चुके हैं। इस कारण हुबई प्रोविंस विच 490 मौतां हो चुकियां ने ते 1 मौत हांगकांग विच हुई है। पूरी दुनिया में दस्तखत देने तो बाद हुण कैनेडा के ब्रिटिश कोलंबिया सूबे दे विच भी कोरोना वायरस ने दस्तखत दित्ती सी। सेहत अधिकारियों का कहना सी कि BC कोरोना वायरस के पहले केस तो बाद हुण दूजा केस भी सामने आ गया जिसकी पुष्टि हो गई है। ब्रिटिश कोलंबिया में पछाणिया गया दूजा कोरोना वायरस मरीज 50 वरियां दी एक औरत है जिसका परिवार चीनी शहर वुहान तो है ते ओह अपने परिवार नूं मिलन गई हुई सी। सूबाई सेहत अधिकारी डॉक्टर बोनी हैनरी ने आख्या कि मरीज कुछ दिन पहला बीमार पै गई सी अते उसनूं इकल्लिया घर विच रखिया जा रहा है। हैनरी ने आख्या कि मरीज के परिवारक मैंबरां ने वायरस के फैलन नूं रोकण लई कोशिश विच यात्रा ते पाबंदियां लगाउण तो पहलां ही चीन छड्ड दित्ता सी ते ओह बीमारी फैलन बारे बहुत ज्यादा सुचेत सन अते घर दे बाहरले लोकां दे नाल अपना संपर्क घट कर रहे हन। I'm here to give an update around some of the issues that we're dealing with here with the new coronavirus that here in BC. And as you all know, this is a planned media briefing that we're going to do every Tuesday. And unintentionally, one of the first things I need to update you on is that we have identified a second case of someone who has tested positive for coronavirus here in British Columbia. This is a woman in her 50s who lives in the Vancouver coastal health region. She became ill a few days ago and was assessed in hospital, and the testing came back positive once again late last night. So Vancouver Coastal is working diligently today to get all of the details, starting last night and today, all of the details around this person. She has been in contact with family visitors from Wuhan and Hubei province. And she has a very small number of close contacts that are also being followed up with Vancouver Coastal today. So that is the main update that we have. This is not a surprise to us. We did expect, with all of the work that we're doing with public health, to monitor and assess people, and the low threshold that we have in the province to make sure that we test anybody that we have any concerns about. It shows us that our system is working and that we have lots of measures in place to protect people and to detect anybody early who has this infection.
The second thing I want to talk about is just how important it is right now. We're watching globally what's happening around the world with this virus, and certainly in China. And I know you're aware the numbers of cases still continue to increase. We've been working very closely with our counterparts across the country and globally to make sure that we're doing everything we can to try and reduce the risk of transmission, and particularly the risk of transmission here in Canada and in BC. So we call on everybody to continue to take those measures. We are still, as I've mentioned before, we're still in influenza season here. We're seeing a lot of people ill, particularly young children, because we're seeing an influenza B season, which often affects young people. So there are many reasons why we all need to be extra vigilant, particularly in these next few weeks, when we're going to get a better sense of whether we're able to contain this virus. So those things, of course, are the important things of washing your hands regularly, covering your mouth when you cough, not touching your face and eyes and mouth, and if you are sick yourself, to stay home. And we want everybody to be aware of that and to be extra sensitive right now. ਤੇ ਮੇਅਰ ਦੀ ਕੌਂਸਲ ਦੇ ਮੈਂਬਰ ਸਥਾਨਕ ਕਮਿਊਨਿਟੀ ਨੇਤਾਵਾਂ ਨਾਲ ਸ਼ਾਮਲ ਹੋ ਕੇ ਜਦੋਂ ਆਟਵਾ ਦੀ ਅਗਵਾਈ ਕਰਦੇ ਹੋਏ ਫੈਡਰਲ ਸਰਕਾਰ ਨੂੰ ਮੈਟਰੋ ਵੈਨਕੂਵਰ ਦੀ ਟ੍ਰਾਂਜ਼ਿਟ ਵਿਸਤਾਰ ਯੋਜਨਾ ਦੇ ਅਗਲੇ ਪੜਾਅ ਲਈ ਵਚਨਬੱਧ ਹੋਣ ਦਾ ਸੱਦਾ ਦੇ ਰਹੇ ਨੇ। ਟ੍ਰਾਂਸਲਿੰਕ ਮੇਅਰਸ ਕੌਂਸਲ ਦੇ ਮੈਂਬਰ ਆਟਵਾ ਲਈ ਰਵਾਨਾ ਹੋਏ, ਜਿੱਥੇ ਉਹ ਟ੍ਰਾਂਜ਼ਿਟ ਲਈ ਸਥਾਈ ਫੰਡ ਦੀ ਸਥਾਪਨਾ ਕਰਨ, ਸਕਾਈ ਟ੍ਰੇਨ ਤੋਂ ਲੈਂਗਲੀ ਵਰਗੇ ਖੇਤਰ ਬੱਸ ਫਲੀਟ ਨੂੰ ਬਿਜਲੀ ਵਾਲਾ ਬਣਾਉਣ ਦੇ ਲਈ ਲੱਖਾਂ ਡਾਲਰ ਦੀ ਮੰਗ ਕਰਨਗੇ, ਜੋ ਪੈਸਾ ਵਿਸ਼ੇਸ਼ ਤੌਰ ਤੇ ਮੈਟਰੋ ਵੈਨਕੂਵਰ ਦੀ 10 ਸਾਲਾਂ ਦੀ ਖੇਤਰੀ ਆਵਾਜਾਈ ਯੋਜਨਾ ਦੇ ਤੀਜੇ ਪੜਾਅ ਲਈ 685 ਮਿਲੀਅਨ ਆਉਣ ਵਾਲੇ ਸੰਘੀ ਬਜਟ ਵਿੱਚ ਨਹੀਂ ਹੈ ਤਾਂ ਵਿਸਥਾਰ ਯੋਜਨਾ ਵਿੱਚ ਦੇਰੀ ਹੋ ਜਾਵੇਗੀ ਅਤੇ ਖਰਚੇ ਹੋਰ ਵਧਣਗੇ। ਕੌਂਸਲ ਦੇ ਕਾਰਜਕਾਰੀ ਡਾਇਰੈਕਟਰ ਦੇ ਨਾਲ 2 ਮੇਅਰ ਫਰੋਸ ਅਤੇ ਵੈਨਕੂਵਰ ਦੇ ਮੇਅਰ ਕੈਨੇਡੀ ਸਟੀਵਰਟ ਯਾਤਰਾ ਤੇ ਹਨ। ਉਹ ਕੈਬਨਿਟ ਮੰਤਰੀਆਂ, ਪਾਰਟੀ ਨੇਤਾਵਾਂ, ਸੰਸਦ ਮੈਂਬਰਾਂ ਨਾਲ 3 ਮਹੱਤਵਪੂਰਨ ਫੰਡਿੰਗ ਖੇਤਰਾਂ ਬਾਰੇ ਵਿਚਾਰ ਵਟਾਂਦਰਾ ਕਰਨਗੇ। Today the Mayor's Council is headed to Ottawa to make the case for new federal funding to help us complete the 10-year transit expansion plan from the Mayor's vision. But the message we're bringing is not just from mayors alone. We'll be sharing the support from our community, from students to seniors, business organizations, environmental groups, to health and social services organizations. The better we all know that continued investments in our transit system will benefit everyone in this region. Better transit means less congestion on our roads, it means less overcrowding on our trains and buses, and we're making progress. Thanks to a strong partnership between our federal, provincial, and regional governments, our message to the federal government is simple. The situation here in Metro Vancouver is urgent. We need to keep up the momentum on improving service and expanding our rapid transit network, or we risk falling behind and delaying critical projects. We can't afford to delay Phase 3 of the 10-year vision by 7 years as we wait for the new permanent fund to kick in. So we're asking for transition funding of $685 million by mid-2021 as the federal share of the Phase 3 plan. Tomorrow in Ottawa, we'll be meeting with cabinet ministers, party leaders, and MPs about the urgency of renewing our partnership with the federal government to move forward with Phase 3 of the 10-year vision. We need to make sure there are no delays for projects like Surrey to Langley SkyTrain, the Burnaby Mountain Gondola, and the additional rapid bus lines that are planned for communities throughout Metro Vancouver. And yes, I will also be pushing for federal support for the UBC SkyTrain. We'll be sharing how important these investments are for our economy, for local families, seniors, students, and everyone who commutes around the region. And we'll also be talking about the relationship between transit and the environment, and how we can help meet Canada's climate change targets through new investment. ਰਾਮਗੜੀਆ ਸਿੱਖ ਫਾਊਂਡੇਸ਼ਨ ਆਫ ontario ਵੱਲੋਂ ਆਪਣੇ ਮਹੀਨਾਵਾਰ ਕਵੀ ਦਰਬਾਰ ਦਾ ਆਯੋਜਨ ਰਾਮਗੜੀਆ ਭਵਨ ਵਿੱਚ ਕੀਤਾ ਗਿਆ। ਇਸ ਵਾਰ ਦਰਬਾਰ ਵਿੱਚ ਜਿੱਥੇ 2 ਸਾਹਿਤਿਕ ਮਹਾਰਥੀਆਂ ਡਾਕਟਰ ਦਲੀਪ ਕੌਰ ਟਿਵਾਣਾ ਅਤੇ ਜਸਵੰਤ ਸਿੰਘ ਕਮਲ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ, ਉੱਥੇ ਹੀ ਕੂਕਾ ਲਹਿਰ ਦੇ ਬਾਨੀ ਸਤਿਗੁਰ ਰਾਮ ਸਿੰਘ ਜੀ ਦੇ ਜਨਮ ਦਿਨ ਨੂੰ ਵੀ ਇਹ ਦਿਨ ਸਮਰਪਿਤ ਰਿਹਾ। ਇਸ ਕਵੀ ਦਰਬਾਰ ਵਿੱਚ ਵੱਖ-ਵੱਖ ਬੁਲਾਰਿਆਂ ਨੇ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਅਤੇ ਪੰਜਾਬੀ ਦੇ ਦੋਵੇਂ ਵਿਛੜੇ ਸਾਹਿਤਕਾਰਾਂ ਦੀ ਜੀਵਨੀ ਉੱਪਰ ਚਾਨਣਾ ਪਾਇਆ। ਪ੍ਰਬੰਧਕਾਂ ਵੱਲੋਂ ਆਏ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ ਅਤੇ ਮੀਡੀਆ ਨਾਲ ਗੱਲਬਾਤ ਵੀ ਕੀਤੀ ਗਈ।
ਅੱਜ ਅਸੀਂ ਇੱਥੇ ਆਏ ਹੋਏ ਹਾਂ ਰਾਮਗੜੀਆ ਸਿੱਖ ਫਾਊਂਡੇਸ਼ਨ ਦੇ ਵਿੱਚ ਜਿਹੜਾ ਕਵੀ ਦਰਬਾਰ ਹਰ ਮਹੀਨੇ ਜਿਹੜਾ ਸ਼ਨੀਵਾਰ ਨੂੰ ਪਹਿਲੇ ਸ਼ਨੀਵਾਰ ਨੂੰ ਹੁੰਦਾ ਮਹੀਨੇ ਦੇ ਤੇ ਇੱਥੇ ਆਏ ਹੋਏ ਸੀ ਜੀ। ਅੱਜ ਇੱਕ ਇਹਨਾਂ ਨੇ ਵਿਸ਼ੇਸ਼ ਪ੍ਰੋਗਰਾਮ ਸ਼ਰਧਾਂਜਲੀ ਸਮਾਰੋਹ ਵੀ ਰੱਖਿਆ ਹੋਇਆ ਸੀ ਜਿੱਥੇ ਕਿ ਸਾਡੇ ਪੰਜਾਬੀ ਸਾਹਿਤ ਨੂੰ ਐਡਾ ਵੱਡਾ ਅੱਜ ਘਾਟਾ ਪੈ ਗਿਆ। ਇੱਕ ਨਿਰਦੋਸ਼ ਸ਼ਖਸੀਅਤਾਂ ਸਾਡੇ ਕੋਲੋਂ ਵਿਛੜ ਗਈਆਂ, ਡਾਕਟਰ ਦਲੀਪ ਕੌਰ ਟਿਵਾਣਾ ਤੇ ਨਾਲ ਹੀ ਜਸਵੰਤ ਸਿੰਘ ਕੰਵਲ ਜੀ, ਜਿਨ੍ਹਾਂ ਨੇ ਕਿ ਬਹੁਤ ਹੀ ਜ਼ਿਆਦਾ ਸਾਹਿਤ ਦੀ ਜਿਨ੍ਹਾਂ ਨੇ ਦੇਣ ਦਿੱਤੀ ਸੀਗੀ ਤੇ ਉਹ ਬਾਬਾ ਬੋੜ ਸੀ ਸਾਡੇ ਜਿਹੜੇ ਜਸਵੰਤ ਸਿੰਘ ਕੰਵਲ ਵੀ ਉੱਥੇ ਨਾਲ ਹੀ ਦਲੀਪ ਕੌਰ ਟਿਵਾਣਾ ਨੇ ਬੱਚਿਆਂ ਨੂੰ ਜਿੱਥੇ ਬੱਚਿਆਂ ਦੀਆਂ ਕਹਾਣੀਆਂ ਲਿਖੀਆਂ, ਨਾਲ ਹੀ ਨਾਵਲ ਬਹੁਤ ਹੀ ਉਹਨਾਂ ਦੇ ਲਿਖੇ ਨੇ, ਉਹਨਾਂ ਨੇ ਨਾਲ ਹੀ ਕਹਾਣੀਆਂ ਲਿਖੀਆਂ। ਤੇ ਅੱਜ ਇੱਥੇ ਰਾਮਗੜੀਆ ਸਿੱਖ ਫਾਊਂਡੇਸ਼ਨ ਸੁਸਾਇਟੀ ਵੱਲੋਂ ਜਿੱਥੇ ਕਵੀ ਦਰਬਾਰ ਦੇ ਵਿੱਚ ਸਾਰੇ ਹੀ ਬੁਲਾਰਿਆਂ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ 2 ਮਿੰਟ ਵਾਸਤੇ ਤੇ ਬਾਅਦ ਵਿੱਚ ਉਹਨਾਂ ਦੇ ਜੀਵਨ ਤੇ ਵੀ ਗੱਲਬਾਤ ਹੋਈ, ਡਾਕਟਰ ਦਲੀਪ ਕੌਰ ਟਿਵਾਣਾ ਦੇ ਤੇ ਜਸਵੰਤ ਸਿੰਘ ਕੰਵਲ ਹੋਣਾ ਦੇ। ਉਹਨਾਂ ਦਾ ਨੰਗੇ ਪੈਰਾਂ ਦਾ ਸਫ਼ਰ ਜਿਹੜਾ ਸੀਗਾ ਉਹ ਵੀ ਜਿਹੜਾ ਬਹੁਤ ਹੀ ਵਧੀਆ ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ। ਇੱਕ ਔਰਤ ਦੀ ਤਰਾਸਦੀ ਦੀ ਵੀ ਉਹਨਾਂ ਨੇ ਵਿੱਚ ਗੱਲ ਕੀਤੀ ਸੀਗੀ ਕਿ ਜਿਹੜੇ ਦੇ ਵਿੱਚ ਉਹਨਾਂ ਨੇ ਬਹੁਤ ਹੀ ਨਿਡਰਤਾ ਦੇ ਨਾਲ ਸਾਰੀਆਂ ਪਰਤਾਂ ਨੂੰ ਛੋਇਆ ਸੀਗਾ ਤੇ ਨਾਲ ਹੀ ਜਸਵੰਤ ਸਿੰਘ ਕੰਵਲ ਜਿਨ੍ਹਾਂ ਦਾ ਕਿ ਸੱਚ ਨੂੰ ਫਾਂਸੀ ਇੱਕ ਨਾਵਲ ਸੀਗਾ। ਸੋ ਇਸ ਕਰਕੇ ਸਾਡੇ ਲਈ ਬੜੀ ਮਾਣ ਵਾਲੀ ਗੱਲ ਔਰਤਾਂ ਲਈ ਕਿ ਇਹ ਵੀ ਬਹੁਤ ਵੱਡੀ ਗੱਲ ਸੀ ਕਿ ਡਾਕਟਰ ਦਲੀਪ ਕੌਰ ਟਿਵਾਣਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪਹਿਲੇ ਪ੍ਰੋਫੈਸਰ ਬਣੇ ਸੀਗੇ ਤੇ ਉਹ ਇੱਕ ਮੁਖੀ ਦੇ ਤੌਰ ਤੇ ਡੀਨ ਦੇ ਤੌਰ ਤੇ ਵੀ ਉਹਨਾਂ ਨੇ ਕੰਮ ਕੀਤਾ। ਸੋ ਇਸ ਕਰਕੇ ਜਿਹੜੀਆਂ ਉਹਨਾਂ ਦੀਆਂ ਰਚਨਾਵਾਂ ਦੇ ਨਾਲ ਹੀ ਇਹਨਾਂ ਦੋਨਾਂ ਸ਼ਖਸੀਅਤਾਂ ਨੂੰ ਆਪਾਂ ਯਾਦ ਕਰਿਆ ਕਰਾਂਗੇ, ਆਉਣ ਵਾਲੇ ਬੱਚਿਆਂ ਨੂੰ ਵੀ ਉਹਨਾਂ ਦੀਆਂ ਕਿਤਾਬਾਂ ਦੇ ਨਾਲ ਜੋੜਾਂਗੇ ਜੀ। ਅੱਜ ਜੋ ਆਪ ਜੀ ਨੂੰ ਪਤਾ ਕਿ ਰਾਮਗੜੀਆ ਸਿੱਖ ਫਾਊਂਡੇਸ਼ਨ ਆਫ ਅੰਟਾਰੀਓ ਵੱਲੋਂ ਜੋ ਮਾਸਿਕ ਕਵੀ ਦਰਬਾਰ ਕਰਾਇਆ ਜਾਂਦਾ, ਅੱਜ ਉਸੇ ਕੜੀ ਵਿੱਚ ਜੋ ਇਹ ਸਾਲ ਦਾ 2nd ਕਵੀ ਦਰਬਾਰ ਆਪਾਂ ਕਰਾ ਰਹੇ ਹਾਂ। ਅੱਜ ਦਾ ਜੋ ਇਹ ਕਵੀ ਦਰਬਾਰ ਕੂਕਾ ਲਹਿਰ ਦੇ ਬਾਨੀ ਸਤਿਗੁਰੂ ਰਾਮ ਸਿੰਘ ਜਿਨ੍ਹਾਂ ਨੂੰ ਬਾਬਾ ਰਾਮ ਸਿੰਘ ਤੇ ਇਤਿਹਾਸ ਵਿੱਚ ਆਜ਼ਾਦੀ ਦੀ ਜੋ ਲੜਾਈ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਉਹਨਾਂ ਨੇ ਪਾਇਆ। ਬਹੁਤ ਵੱਡੀ ਨਾ ਮਿਲਵਰਤਨ ਅੰਦੋਲਨ ਜੋ ਸ਼ੁਰੂ ਕੀਤਾ ਮਹਾਤਮਾ ਗਾਂਧੀ ਤੋਂ ਬਹੁਤ ਦੇਰ ਪਹਿਲਾਂ, ਉਹਨਾਂ ਨੂੰ ਇਹ ਆਪਾਂ ਸਮਰਪਿਤ ਕਰ ਰਹੇ ਹਾਂ। ਤੇ ਨਾਲ ਹੀ ਨਾਲ ਆਪਣੇ ਪੰਜਾਬੀ ਸਾਹਿਤ ਦੇ 2 ਮਹਾਨ ਥੰਮ ਜੋ ਬਹੁਤ ਥੋੜ੍ਹੇ ਵਕਫੇ ਵਿੱਚ ਹੀ ਸਾਡੇ ਤੋਂ ਵਿਛੜ ਗਏ, ਮੈਂ ਡਾਕਟਰ ਦਲੀਪ ਕੌਰ ਟਿਵਾਣਾ ਜੀ ਤੇ ਬਾਪੂ ਜੀ ਸਰਦਾਰ ਜਸਵੰਤ ਸਿੰਘ ਕੰਵਲ ਹੋਣਾ ਨੂੰ ਅੱਜ ਉਹਨਾਂ ਦੇ ਜੋ ਸਾਡੇ ਤੋਂ ਉਹ ਚਲੇ ਗਏ ਆ, ਇਸ ਦੁਨੀਆ ਤੋਂ ਚਲੇ ਗਏ ਆ, ਪਰ ਉਹਨਾਂ ਦੀਆਂ ਜੋ ਲਿਖਤਾਂ ਜਾਂ ਉਹਨਾਂ ਇੱਕ ਬਹੁਤ ਵੱਡਾ ਭੰਡਾਰ ਸਾਡੇ ਲਈ ਛੱਡ ਗਏ ਆ, ਉਹ ਹਮੇਸ਼ਾ ਸਾਡੇ ਦਿਲਾਂ 'ਚ ਜਿੰਦੇ ਰਹਿਣਗੇ। ਉਹਨਾਂ ਨੂੰ ਜੋ ਸ਼ਰਧਾਂਜਲੀ ਦਿੱਤੀ ਗਈ ਹੈ ਅੱਜ ਦੇ ਇਸ ਪ੍ਰੋਗਰਾਮ ਦੇ ਸ਼ੁਰੂਆਤ ਵਿੱਚ ਹੀ। ਬਾਕੀ ਜੋ ਪ੍ਰੋਗਰਾਮ ਚੱਲ ਰਿਹਾ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ, ਮੈਂ ਸਾਰਿਆਂ ਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਤੇ ਅੱਗੇ ਤੋਂ ਵੀ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਬੁੱਧੀਜੀਵੀ ਸੁਹਿਰਦ ਮਿੱਤਰ ਸੱਜਣ ਦੋਸਤ ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟ ਉਹ ਨੌਜਵਾਨ ਬੱਚੇ ਬੱਚੀਆਂ ਜ਼ਰੂਰ ਇਸ ਪ੍ਰੋਗਰਾਮ ਦਾ ਆਨੰਦ ਵੀ ਮਾਣਨ ਤੇ ਜ਼ਰੂਰ ਇਹਦੇ ਵਿੱਚ ਭਾਗ ਲਿਆ ਕਰਨ। ਇਸ ਦੇ ਨਾਲ ਰੁਕਦੇ ਹਾਂ ਕਮਰਸ਼ੀਅਲ ਬ੍ਰੇਕ ਦੇ ਲਈ, ਤੁਸੀਂ ਬਣ ਰਹੋ ਸਾਡੇ ਨਾਲ। ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਤੋਂ ਸਵਾਗਤ ਹੈ ਤੇ ਹੁਣ ਰੁਕ ਕਰਦੇ ਹਾਂ ਅਗਲੀ ਖਬਰ ਵੱਲ। ਉਧਰ ਕੈਨੇਡੀਅਨ ਸਾਊਥ ਏਸ਼ੀਅਨ ਸਪੋਰਟਿੰਗ ਇੰਡੀਪੈਂਡੈਂਟ ਲਿਵਿੰਗ ਨਾਮ ਦੀ ਸੰਸਥਾ ਇੱਕ ਨਾਨ ਪ੍ਰੋਫਿਟ ਸੰਸਥਾ ਜੋ ਕਿ GTA ਦੇ ਵਿੱਚ ਉਹਨਾਂ ਸਾਰੇ ਲੋਕਾਂ ਲਈ ਕੰਮ ਕਰਦੀ ਹੈ ਜੋ ਕਿਸੇ ਨਾ ਕਿਸੇ ਅਪਾਹਜਤਾ ਦੀ ਜ਼ਿੰਦਗੀ ਜੋ ਰਹੇ ਹਨ। ਸੰਸਥਾ ਦਾ ਮੁੱਖ ਉਦੇਸ਼ ਕਮਿਊਨਿਟੀ ਵਿੱਚ ਡਿਸੇਬਲ ਲੋਕਾਂ ਪ੍ਰਤੀ ਜਾਗਰੂਕਤਾ ਪੈਦਾ ਕਰਨਾ ਅਤੇ ਉਹਨਾਂ ਦੇ ਸੇਵਾ ਲੋਕਾਂ ਨੂੰ ਮਾਨਸਿਕ ਤੌਰ ਤੇ ਅਵੇਅਰ ਕਰਨਾ ਜਿਸ ਨਾਲ ਉਹ ਆਮ ਲੋਕਾਂ ਦੀ ਤਰ੍ਹਾਂ ਆਪਣੀ ਜ਼ਿੰਦਗੀ ਮਾਣ ਸਕਣ। ਇਸ ਸੰਸਥਾ ਦੇ ਸਾਰੇ ਹੀ ਪ੍ਰਬੰਧਕ ਡਿਸੇਬਲ ਹਨ ਅਤੇ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਇਸ ਸੰਸਥਾ ਦੇ ਨਾਲ ਜੁੜੀਆਂ ਹੋਈਆਂ ਹਨ ਜੋ ਕਿ ਸਮੇਂ-ਸਮੇਂ ਤੇ ਡਿਸੇਬਲ ਲੋਕਾਂ ਨੂੰ ਜ਼ਰੂਰੀ ਵਸਤਾਂ ਮੁਹੱਈਆ ਕਰਵਾਉਂਦੀਆਂ ਨੇ। ਇਸ ਸੰਸਥਾ ਵੱਲੋਂ ਆਪਣਾ ਸਾਲਾਨਾ फंड रेजिंग इवेंट करवाया गया। सबसे पहले तो मैं सीएसएल को बधाइयाँ देना चाहती हूँ कि वो ये जो आज का एनुअल गाला कर रहे हैं। काफ़ी सालों से ऑर्गेनाइजेशन डिसेबिलिटी के ऊपर नॉट ओनली एन अवेयरनेस अबाउट द डिसेबिलिटी बट एट द सेम टाइम how everybody is working together on helping the people with disability, at the same time the community coming along to help people with disability. So it's good to be here always. It's good to every year we have been here, not only right now but throughout जो activities पूरे साल भर होती रहती है उसके लिए. So I think we all as a community, overall as a person need to get more and more involved and motivate and really help the people to achieve their aims, achieve their goals, achieve their targets in life, though they have
nature given, God given, some of the, or sometimes things happens in the life and you get something, but we need to all work together. We need to do really good as a community, and we are doing that. So again, I congratulate the organization. ਅਸੀਂ ਜੀ ਸਹਾਇਤਾ ਫਾਊਂਡੇਸ਼ਨ ਰਨ ਕਰਦੇ ਹਾਂ ਇੱਥੇ। ਅਸੀਂ ਜਿੱਥੇ ਇੰਡੀਆ ਦੇ ਵਿੱਚ ਹੈਲਪ ਕਰਦੇ ਹਾਂ ਉੱਥੇ ਨਾਲ ਇਸ ਆਰਗੇਨਾਈਜੇਸ਼ਨ ਦੀ ਵੀ ਹੈਲਪ ਕਰਦੇ ਹਾਂ। इसका नाम ਜਿਹੜੇ ਜਿਹੜੇ ਕੈਨੇਡੀਅਨ ਸਾਊਥ ਏਸ਼ੀਅਨ ਇੰਡੀਪੈਂਡੈਂਟ ਲਿਵਿੰਗ ਜਿਹੜੀ ਆਰਗੇਨਾਈਜੇਸ਼ਨ ਆ ਇਹ ਉਹਨਾਂ ਲੋਕਾਂ ਦੀ ਹੈਲਪ ਕਰਦੀ ਹੈ ਜਿਹੜੇ ਵੀਲ ਚੇਅਰ 'ਤੇ ਨੇ ਜਾਂ ਕਿਸੇ ਤਰ੍ਹਾਂ ਦੇ ਵੀ ਉਹਨਾਂ ਨੂੰ ਡਿਸੇਬਿਲਟੀ ਆ। ਤੇ ਬਿਊਟੀ ਆਫ ਦਿਸ ਆਰਗੇਨਾਈਜੇਸ਼ਨ ਇਜ਼ ਕਿ ਜੇ ਇਹ ਖੁਦ ਜਿਹੜੇ ਇਹਨੂੰ ਰਨ ਕਰਦੇ ਆ ਖੁਦ ਵੀਲ ਚੇਅਰ 'ਤੇ ਹੋਣ ਕਰਕੇ ਇਹਨਾਂ ਨੂੰ ਹੋਰ ਵੀ ਕਹ ਲਓ ਵੀ ਸਾਨੂੰ ਇਹ ਹੈਲਪ ਦੀ ਲੋੜ ਆ, ਕਿਉਂਕਿ ਇਹ ਹਰ ਜਗ੍ਹਾ ਜਾ ਨਹੀਂ ਸਕਦੇ, ਹਰ ਜਗ੍ਹਾ ਵੀਲ ਚੇਅਰ ਐਕਸੈਸੀਬਲ ਨਹੀਂ ਹੁੰਦੀ। ਇਸ ਕਰਕੇ ਅਸੀਂ ਇਹਨਾਂ ਦੀ ਹੈਲਪ ਕਰਦੇ ਹਾਂ ਸਾਡੀ ਆਪਣੀ ਆਰਗੇਨਾਈਜੇਸ਼ਨ ਵੱਲੋਂ ਸਹਾਇਤਾ ਵੱਲੋਂ। ਇਸ ਸੰਸਥਾ ਦੀ ਐਗਜ਼ੈਕਟਿਵ ਡਾਇਰੈਕਟਰ ਐਂਡ ਮੇਨ ਫਾਊਂਡਰ ਹੈਗੀ ਹਾਂ ਜੀ। ਤੇ ਇਹ ਸਾਡੀ ਸੰਸਥਾ ਦਾ ਨਾਮ ਕੈਨੇਡੀਅਨ ਸਾਊਥ ਏਸ਼ੀਅਨ ਸਪੋਰਟਿੰਗ ਇੰਡੀਪੈਂਡੈਂਟ ਲਿਵਿੰਗ ਹੈਗਾ। ਇਹ ਇੱਕ ਨਾਨ ਪ੍ਰੋਫਿਟ ਸੰਸਥਾ ਜੋ ਕਿ ਪੀਪਲ ਵਿਦ ਡਿਸੇਬਿਲਿਟੀਜ਼ ਵੱਲੋਂ ਪੀਪਲਸ ਵਿਦ ਡਿਸੇਬਿਲਿਟੀਜ਼ ਦੇ ਲਈ ਚਲਾਈ ਜਾਂਦੀ ਆ। ਬੇਸਿਕਲੀ ਇਸ ਨੂੰ ਚਲਾਉਣ ਵਾਲੇ ਵੀ ਸਭ ਡਿਸੇਬਲ ਨੇ ਔਰ ਇਹ ਡਿਸੇਬਲ ਹੀ ਡਿਸੇਬਲ ਦੀ ਹੈਲਪ ਕਰਦੇ ਨੇ। ਇਸ ਸੰਸਥਾ ਦਾ ਮੇਨ ਮਕਸਦ ਹੈ ਕਮਿਊਨਿਟੀ ਦੇ ਵਿੱਚ ਡਿਸੇਬਿਲਿਟੀ ਦੇ ਪ੍ਰਤੀ ਅਵੇਅਰਨੈਸ ਪੈਦਾ ਕਰਨਾ ਔਰ ਜਿਹੜੇ ਸਾਡੇ ਡਿਸੇਬਲ ਭੈਣ ਭਰਾ ਨੇ ਉਹਨਾਂ ਨੂੰ ਮੋਟੀਵੇਟ ਕਰਨਾ, ਉਹਨਾਂ ਨੂੰ ਐਮਪਾਵਰ ਕਰਨਾ ਤਾਂ ਜੋ ਉਹ ਵੀ ਇੱਕ ਨੋਰਮਲ ਲਾਈਫ ਦੂਸਰੇ ਲੋਕਾਂ ਦੀ ਤਰ੍ਹਾਂ ਬਤੀਤ ਕਰ ਸਕਣ। ਜਿਸ ਤਰ੍ਹਾਂ ਸਭ ਨੂੰ ਪਤਾ ਹੈ ਕਿ ਹਰ ਬੰਦੇ ਦੀ ਲਾਈਫ ਦੇ ਵਿੱਚ ਬਹੁਤ ਚੈਲੰਜ ਹੁੰਦੇ ਨੇ, ਲੇਕਿਨ ਜਦੋਂ ਡਿਸੇਬਿਲਿਟੀ ਹੋਵੇ ਤਾਂ ਉਹ ਚੈਲੰਜ ਹੋਰ ਵੀ ਜ਼ਿਆਦਾ ਵਧੇਰੇ ਹੋ ਜਾਂਦੇ ਨੇ। ਜਿਸ ਤਰ੍ਹਾਂ ਜਿਹੜੇ ਲੋਕ ਨਵੇਂ ਆਉਂਦੇ ਨੇ ਜਾਂ ਨਵੀਂ ਉਹਨਾਂ ਨੂੰ ਡਿਸੇਬਿਲਿਟੀ ਹੋ ਜਾਂਦੀ ਆ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਕਿੱਥੋਂ ਕਿਹੜੀ ਹੈਲਪ ਲੈ ਸਕਦੇ ਹਾਂ ਅਤੇ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਬੈਟਰ ਬਣਾ ਸਕਦੇ ਹਾਂ। ਅਤੇ ਜਿਹੜੀ ਸਾਡੀ ਇਹ ਸੰਸਥਾ ਹੈ ਅਸੀਂ ਉਹਨਾਂ ਨੂੰ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਹਾਂ ਤਾਂ ਜੋ ਵੀ ਉਹਨਾਂ ਨੂੰ ਚਾਹੀਦਾ ਹੁੰਦਾ, ਚਾਹੇ ਉਹਨਾਂ ਨੂੰ ਅਸਿਸਟਿਵ ਡਿਵਾਈਸਿਸ ਵੀਲ ਚੇਅਰਸ ਵਗੈਰਾ ਚਾਹੀਦੀਆਂ ਨੇ ਜਾਂ ਉਹਨਾਂ ਨੂੰ ਟਰਾਂਸਪੋਰਟੇਸ਼ਨ ਦਾ ਕੋਈ ਇਸ਼ੂ ਹੈ ਜਾਂ ਕੋਈ ਹਾਊਸਿੰਗ ਦਾ ਹੈ ਜਾਂ ਐਜੂਕੇਸ਼ਨ ਦਾ ਹੈ ਅਤੇ ਅਸੀਂ ਉਹਨਾਂ ਨੂੰ ਸਾਰੇ ਤਰ੍ਹਾਂ ਪ੍ਰੋਪਰ ਰਿਸੋਰਸਿਸ ਦੇ ਨਾਲ ਕਨੈਕਟ ਵੀ ਕਰਦੇ ਹਾਂ ਤਾਂ ਉਹਨਾਂ ਦੀ ਹੈਲਪ ਕਰਦੇ ਹਾਂ, ਉਹਨਾਂ ਦੀ ਐਪਲੀਕੇਸ਼ਨਸ ਫਾਰਮ ਫਿਲਿੰਗ ਦੇ ਵਿੱਚ ਵੀ। ਔਰ ਇਸ ਦੇ ਨਾਲ ਨਾਲ ਅਸੀਂ ਅਵੇਅਰਨੈਸ ਦੇ ਉੱਪਰ ਇਨਫੋਰਮੇਸ਼ਨ ਸੈਸ਼ਨ ਵੀ ਹੋਲਡ ਕਰਦੇ ਹਾਂ, ਵਰਕਸ਼ਾਪਸ ਵਗੈਰਾ ਕਰਦੇ ਹਾਂ। ਔਰ ਸਾਡੇ ਸਪੋਰਟ ਪ੍ਰੋਗਰਾਮ ਹੈ ਜਿਸ ਦਾ ਪੇਰੈਂਟਸ ਜਿਨ੍ਹਾਂ ਦੇ ਬੱਚੇ ਡਿਸੇਬਲ ਦੇ ਨੇ ਉਹਨਾਂ ਦਾ ਸਪੋਰਟ ਗਰੁੱਪ ਹੈ, ਇੰਡੀਵਿਜੂਅਲ ਵਿਦ ਡਿਸੇਬਿਲਿਟੀਜ਼ ਦੇ ਉਹਨਾਂ ਦਾ ਨੇ। ਇਸ ਤਰ੍ਹਾਂ ਪੋਲੀਓ ਹੈ, ਫਿਰ ਸੀਨੀਅਰਸ ਵਿਦ ਐਂਡ ਵਿਦਆਊਟ ਡਿਸੇਬਿਲਿਟੀ ਹੈ ਉਹਨਾਂ ਦੇ ਲਈ ਹੈ। ਅਤੇ ਹਰ ਤਰ੍ਹਾਂ ਦੀ ਜੇ ਤੁਸੀਂ ਕਹੋ ਸਭ ਸਹੂਲਤਾਂ ਜਿਹੜੀਆਂ ਨੇ ਇਹ ਸੇਵਾਵਾਂ ਫਰੀ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ। ਇਹ ਜਿਹੜੀ ਸੰਸਥਾ ਹੈ ਇੱਕ ਵਲੰਟੀਅਰ ਬੇਸਡ ਸੰਸਥਾ ਹੈ। ਮੋਸਟਲੀ ਸਭ ਦੇ ਸਭ ਇਸ ਨੂੰ ਚਲਾਉਣ ਵਾਲੇ ਵਲੰਟੀਅਰਲੀ ਕੰਮ ਕਰਦੇ ਹੈਗੇ ਨੇ। ਅਸੀਂ ਪਿਛਲੇ ਕਈ ਸਾਲਾਂ ਤੋਂ ਇਸ ਸੰਸਥਾ ਦੇ ਨਾਲ ਵੀ ਜੁੜੇ ਹੋਏ ਹਾਂ, ਸੋ ਅਸੀਂ ਸਮਝਦੇ ਹਾਂ ਹੁਣ ਅਸੀਂ ਸੀਸੈਸਲ ਦੇ ਵੀ ਪਾਰਟ ਹਾਂ ਅਤੇ ਅਸੀਂ ਹੁਣ ਮੇਰਾ ਖਿਆਲ ਆ ਵੀ ਇਹ ਮੇਰਾ ਚੌਥਾ ਪੰਜਵਾਂ ਪ੍ਰੋਗਰਾਮ ਆ, ਪਲੱਸ ਜਿੰਨੇ ਸਮਰ ਦੇ ਵੀ ਇਵੈਂਟ ਹੁੰਦੇ ਇਸ ਸੰਸਥਾ ਦੇ ਉਹਦੇ ਅਸੀਂ ਵੱਧ ਚੜ੍ਹ ਕੇ ਉਹ 'ਚ ਹਿੱਸਾ ਲੈਣੇ। So today is the CSASL's 12th annual gala. CSASL ਜਿਹੜਾ ਹੈਗਾ Canadian South Asian Supporting Independent Living, ਇਹ ਨਾ ਜਿਹੜਾ ਜਿਹੜੀ organization ਹੈਗੀ ਹੈ, it started 12 years ago by a visionary named Harvinder Bajwa ji, and you know she saw that there's a need for our Canadian South Asians to get help and to get support who may be in a disability. And ਮੈਨੂੰ ਚੰਗਾ ਨਹੀਂ ਲੱਗਦਾ ਆਪਾਂ ਜਿਹੜਾ loves use ਕਰਦੇ disability, but people who are not I guess who are disabled, but they're very much able to do so many things. But this is a lady that started this with a vision, and 12 saal baad assi itte hege ne, and we're celebrating the success and a fundraiser where we can raise money for all the different programs and services that are offered by CSASL. So ma'am Harvinder ji nu, ਉਹਨਾਂ ਦੀ ਪੂਰੀ ਟੀਮ ਨੂੰ, all the volunteers and everybody know, I congratulate them for the great work that they're doing. And ਜੇ ਤੁਸੀਂ ਘਰ ਹੈਗੇ ਹੋ and you're watching this, and ਜੇ ਤੁਸੀਂ ਇਹਨਾਂ ਨੂੰ support ਕਰ ਸਕਦੇ ਹੋ, ਉਹਨਾਂ ਦੀ website ਤੇ ਜਾਓ and please give them as much support as you can. CSASL, C-SASIL, Canadian South Asian Supporting Independent Living. Thank you. ਤੇ ਮਿਸੀਸਾਗਾ ਵਿੱਚ ਇੱਕ 24 ਸਾਲਾ ਵਿਅਕਤੀ ਦਾ ਕਿਸੇ ਨੇ ਛੁਰਾ ਮਾਰ ਕੇ ਕਤਲ ਕਰ ਦਿੱਤਾ ਤੇ ਮੌਕੇ ਤੋਂ ਹੀ ਪੈਦਲ ਫਰਾਰ ਹੋ ਗਿਆ। ਅਪੀਲ ਰੀਜਨਲ ਪੁਲਿਸ ਦੇ ਹੋਮਿਸਾਈਡ ਵਿਭਾਗ ਦੇ
ਕਾਤਲ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਪੀਲ ਰੀਜਨਲ ਪੁਲਿਸ ਦੀ ਮਹਿਲਾ ਕਾਂਸਟੇਬਲ ਸਾਰਾ ਪੈਟਰਨ ਨੇ ਦੱਸਿਆ ਕਿ ਮਿਸੀਸਾਗਾ ਦੇ ਸੈਬਸਾਟੀਅਨ ਡਰਾਈਵ ਐਂਡ ਐਕੀਨਸ ਐਵੀਨਿਊ ਖੇਤਰ ਵਿੱਚ ਰਾਤ ਲਗਭਗ 2:30 ਵਜੇ ਦੋ ਵਿਅਕਤੀਆਂ ਦਾ ਆਪਸ ਵਿੱਚ ਝਗੜਾ ਹੋ ਗਿਆ। ਇਸ ਦੌਰਾਨ ਇੱਕ ਵਿਅਕਤੀ ਨੇ 24 ਸਾਲਾ ਵਿਅਕਤੀ ਨੂੰ ਛੁਰਾ ਮਾਰ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਵਾਰਦਾਤ ਨੂੰ ਅੰਜਾਮ ਦੇਣ ਮਗਰੋਂ ਹਮਲਾਵਰ ਪੈਦਲ ਹੀ मौके तो फरार होया। जदों पुलिस टीम मौके ते पुजी तो उस वेले तक 24 साला व्यक्ति की मौत हो चुकी सी। मृतक की पछाण 24 साला क्रिस्टोफर बैरल वजों हुई है। इस नज़दीक खबरां पर जाण तो पहले एक नज़र फिर तो हेडलाइंस ते।